ਇਹ ਹੈ ਵਾ ਗੁਰਦੁਆਰਾ ਸ੍ਰੀ ਬਾਲ ਲੀਲਾ ਸਾਹਿਬ। ਬਚਪਨ ਕੇ ਇਨ ਦਿਨੋਂ ਕੀ ਯਾਦੋਂ ਮੇਂ ਬਣਾ ਜਬ ਬਾਪ ਯਹਾਂ ਆਕਰ ਛੋਟੇ ਛੋਟੇ ਬੱਚੋਂ ਕੋ ਇਕੱਠਾ ਕਰਕੇ ਨੀਤੀ ਖੁਦਾ ਕੀ ਇਬਾਦਤ ਕਰ ਦਿਆ ਕਰਦੇ ਥੇ। ਇਸ ਜਗ੍ਹਾ ਪਰ ਆਪ ਗਰੀਬ ਔਰ ਜ਼ਰੂਰਤਮੰਦ ਮਸਕੀਨੋ ਬੇਸਹਾਰਾ ਕੋ ਆਪਣੇ ਘਰ ਸੇ ਖਾਣਾ ਔਰ ਕੱਪੜਾ ਲਾ ਕਰ ਦਿਆ ਕਰਦੇ ਥੇ। ਇਸ ਜਗ੍ਹਾ ਪਰ ਇਸ ਵਕਤ ਕੇ ਹਾਕਮ ਰਾਏ ਬਿੱਲਾ ਰਾਜੀ ਨੇ ਬਾਬਾ ਗੁਰੂ ਨਾਨਕ ਦੇਵ ਮਹਾਰਾਜ ਦੀ ਯਾਦ ਮੇਂ ਯਹਾਂ ਮੌਜਾਦ ਕੀ ਕਰਦੇ ਥੇ। ਵਹਾਂ ਸਿੱਖ ਮਜ਼ਹਬ ਕਾ ਪਹਿਲਾ ਸ਼ੁਰੂ ਬਣਾਇਆ ਗਿਆ, ਜਿਸਕਾ ਨਾਮ ਨਾਨਕ ਸਰ ਜੀ ਰੱਖਿਆ ਗਿਆ, ਜੋ ਆਜ ਹੀ ਮੁਸਲਮਾਨੋ ਸਿੱਖੋ ਕਿ ਇਹ ਭਾਈਚਾਰੇ ਔਰ ਇਤਫਾਕ ਹੀ ਯਾਦ ਦਿਲਾਤਾ ਹੈ। ਇਹ ਹੁਣ ਤੁਹਾਨੂੰ ਅੰਦਰੋਂ ਵਿਖਾਉਂਦੇ ਹਾਂ ਅਸੀਂ। ਅੱਗੇ ਹੁਣ ਆਏ ਹੈਗੇ ਹਾਂ, ਤੁਹਾਨੂੰ ਵਿਖਾ ਦਈਏ ਸਾਰਾ ਕੁਛ। ਇਹ ਨਾ ਬੰਦ ਹੈਗਾ ਵਾ, ਬਸ ਇੱਥੋਂ ਹੀ ਨਜ਼ਾਰਾ ਕਰ ਲਓ ਇਹਦਾ ਬਾਹਰੋਂ ਹੀ। ਆਹ ਮੋਟਰਸਾਈਕਲ ਕੱਢ, ਇਹ ਸਾਹਿਬ ਜੀ ਗੁਰਦੁਆਰਾ ਹੈਗਾ ਸ੍ਰੀ ਬਾਲ ਲੀਲਾ ਸਾਹਿਬ ਦਾ, ਜਿੱਥੇ ਮੁਸਲਮਾਨ ਅਤੇ ਸਿੱਖ ਇਕੱਠੇ ਰਹਿੰਦੇ ਹੁੰਦੇ ਸੀ। ਇੱਥੇ ਗੁਰੂ ਨਾਨਕ ਜੀ ਬੱਚਿਆਂ ਨੂੰ ਆ ਕੇ ਪੜ੍ਹਾਉਂਦੇ ਹੁੰਦੇ ਸੀ। ਠੀਕ ਆ ਜੀ, ਹੈਲੋ ਜੀ। ਆਹ ਗੁਰੂ ਸਾਹਿਬ ਇਹਨਾਂ ਗਲੀਆਂ ਹੀ ਫਿਰਦੇ ਹੁੰਦੇ ਜੀ। ਇਹਨਾਂ ਗਲੀਆਂ ਦੇ ਵਿੱਚ ਗੁਰੂ ਸਾਹਿਬ ਨੇ ਆਪਣੀ ਜਿਹੜੀ ਨਾ ਜ਼ਿੰਦਗੀ ਕੱਢੀ ਹੈ। ਆਹ ਗਲੀਆਂ ਜਿਹੜੀਆਂ ਨਾ ਸਾਰੀਆਂ ਗੁਰੂ ਸਾਹਿਬ ਨੇ ਗਲੀਆਂ ਜਿਹੜੇ ਆ ਬਚਪਨ ਜਿਹੜਾ ਆ ਜੀ। ਆ ਤੁਹਾਡੇ ਜਿਹੜੇ ਯਾਤਰੀ ਆ ਜੀ ਵਾਪਸ ਚੱਲੇ ਆ ਜੀ। ਆ ਲਓ ਜੀ, ਇਹ ਸਿੰਧੋ ਆਏ ਸੀ ਸਾਰੇ। ਆ ਗਲੀਆਂ ਵਾ ਜੀ ਜਿੱਥੇ ਗੁਰੂ ਸਾਹਿਬ ਨੇ ਆਪਣਾ ਨਾ ਬਚਪਨ ਕੱਢਿਆ ਹੋਇਆ। ਸੜਕਾਂ ਵਾ, ਆਹ ਮੇਨ ਬਾਜ਼ਾਰ ਹੈਗਾ ਵਾ ਸਾਰਾ ਜਿਹੜਾ। ਇੱਥੇ ਹੀ ਉਹਨਾਂ ਦੀ ਜ਼ਿੰਦਗੀ ਗੁਜ਼ਰੀ ਆ। ਫਿਰ ਉਸ ਤੋਂ ਬਾਅਦ ਉਹ ਕਰਤਾਰਪੁਰ ਚਲੇ ਗਏ ਅਤੇ ਜ਼ਿੰਦਗੀ ਰਹੀ, ਅਤੇ ਫਿਰ ਅਸੀਂ ਜਿਹੜਾ ਕਰਤਾਰਪੁਰ ਜਾ ਕੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਸਾਰੇ। ਠੀਕ ਆ ਜੀ, ਕਿਉਂਕਿ ਹੁਣ ਤਾਂ ਟਾਈਮ ਹੋ ਗਿਆ ਵਾ। ਹਾਂ, ਐਮ ਪੀ ਐਸ
ਸਰਦਾਰ ਰਮੇਸ਼ ਹਾਂ ਜੀ ਇੱਥੇ ਤਾਂ ਐਮ ਪੀ ਹੈਗਾ ਸਰਦਾਰ ਰਮੇਸ਼ ਸਿੰਘ ਅਰੋੜਾ ਪਾਕਿਸਤਾਨ ਤਰੀਕੇ ਇਨਸਾਫ ਦਾ ਸਾਡਾ ਪਾਕਿਸਤਾਨ ਆ ਨਾ ਇੱਥੇ ਸਾਰੇ ਇੱਕੋ ਬਰਾਬਰ ਹੈਗੇ ਆ ਕੋਈ ਕਿਸੇ ਦਾ ਕੋਈ ਮਸਲਾ ਨਹੀਂ ਹੈਗਾ ਆਪਣੇ ਮਜ਼ੇ ਨਾਲ ਜਿਹੜਾ ਜ਼ਿੰਦਗੀ ਜਿਹੜਾ ਮਰਜ਼ੀ ਜ਼ਿੰਦਗੀ ਗੁਜ਼ਾਰੀ ਜਾਵੇ ਆਪਣਾ ਮਜ਼ਾ ਕਰੇ ਬਸ ਨਾ ਕਿਸੇ ਨੂੰ ਤੰਗ ਕਰੋ ਨਾ ਕੋਈ ਕਿਸੇ ਨੂੰ ਤੰਗ ਕਰਦਾ ਇਹਦੇ ਵੀ ਜੀ ਇੱਥੇ ਆਹ ਵਾ ਜੀ ਸਿੱਖ ਆ ਜੀ ਇਹਨੂੰ ਮਾਰ ਦਿਓ ਜੀ ਆਹ ਮੁਸਲਮਾਨ ਆ ਇਹਨੂੰ ਮਾਰ ਦਿਓ ਜੀ ਆਹ ਹਿੰਦੂ ਆ ਇਹਨੂੰ ਮਾਰ ਦਿਓ ਜੀ ਆਹ ਸਹੀ ਆ ਨਹੀਂ ਉਹਦੇ ਕਿਸੇ ਨੂੰ ਕੋਈ ਕੁਛ ਨਹੀਂ ਕਹਿੰਦਾ ਹੈਗਾ ਸਭ ਆਪਣੇ ਆਪਣੀ ਜ਼ਿੰਦਗੀ ਇੰਜੋਏ ਕਰ ਰਿਹਾ ਵੇਖ ਲਓ ਇੱਥੇ ਸਿੱਖ ਵੀ ਫਿਰ ਰਹੇ ਆ ਮੁਸਲਮਾਨ ਵੀ ਆ ਸਾਰੇ ਫਿਰ ਰਹੇ ਆ ਆਹ ਗਲੀਆਂ ਠੰਡੀ ਠਾਰ ਬਹੁਤ ਬੋਤਲ ਪੀਣੀ ਆ ਕਿਸੇ ਨੇ ਤੇ ਆ ਜਾਵੇ ਪਿਆਸ ਬੜੀ ਲੱਗੀ ਆ ਬੋਤਲ ਪੀਂਦਾ